15 ਛੜ ਗਈ ਮੇਰਾ ਹਾਲਾਂਕਿ ਹੁਣ 5 ਲੱਖ ਰੁਪਏ ਦਾ ਕਿਦਾਂ ਗਾਂਜ ਕਰਾਉਣ ਕਿਨੇ ਪੈਸੇ ਸੇ 5000 ਤੇ 1000 6000 ਤੇ ਨੈਟ ਗਿਨਸਾ ਰਾਸ ਲੈਵਾ ਹਾਂ ਜੇ ਨਾ ਕਰਵਾਏ 6000 ਸਾ ਕੋ ਦੇ ਮੈਂ ਦੇਸਾਂ ਮੈਂ ਪਲੇਟਾ ਸ਼ੇਅਰ ਕਰੀ ਇਹ ਬਿਜਲੀ ਬੰਦ ਕਰ ਤੇ ਪਲੇਟਾ ਚਲਾ ਛੋੜ ਚੱਲਦਾ ਮੈਂ ਆਲਰੇਡੀ ਚੱਲ ਜਾਵਾਂ ਇੱਥਾ ਨਾ ਅਕੀਲ ਸਾਹਿਬ ਛੱਤ ਪਾ ਦੇ ਮਤਲਬ ਇਹ ਜਿਹੜਾ ਸਾਰਾ ਸਮਾਨ ਹੈ ਨਾ ਇਹ ਸਾ ਕੋ ਟੈਨਸ਼ਨ ਵਾਲੇ ਜਿਸ ਟਾਈਮ ਇਹਨੇ ਬਾਰਿਸ਼ ਉਹਨੇ ਕੰਫਿਊਜ਼ਨ ਅੰਜ ਪੈ ਗਏ ਨੇ ਚੱਪੂ ਤੇ ਕੇਸ਼ ਸਟੋ ਗਏ ਸ਼ਾਪਰ ਸਾਟ ਕੇ ਗੁਜ਼ਾਰਾ ਕੀਤ ਰਹਿ ਗਿਆ ਮੈਂ ਇੱਕ ਨਾਲ ਦੀਵਾਰ ਨੇ ਪਿਆ ਹੈ ਕਿ ਥੰਨੇ ਨੇ ਪਿਆ ਉਹ ਤੇ ਸਲੈਬ ਰੱਖ ਦੇ ਆਏ ਜੀ ਦਾ ਰਾਸੇ ਮਤਾਂ ਦਾ ਮੈਂ ਤੇ ਜਮੜ ਰਾ ਦੀ ਕਿੜਾ ਸਾਰੇ ਰਾਜ਼ ਤਾਂ ਦਾ ਕੰਮ ਚੰਗੇ ਕਰਾਣੇ अस्सलाम वालेकुम मैं ऐसे मलिक रिजान तो उम्मीद करना सारे खैर खरिया नाम सब बिस्मिल्लाह पढ़ के आज दा मजा ते नौ हिलो करना शुरू करे जी मैं प्लान है दसा है ठीक रहने में या गलत उमर हां उमर किरे के उमर मुल्तान लांगे अरे मैं पैसे के पैसे कने कने गिनसा कर देना अकेले चौकी देर लागवे तक के ये तैयार करेंगे 1 घंटा बाबा तो मैं 1 घंटे तक मिलना क्योंकि मैं शहर चौक मुंडा वेना ਵਿਰਸਤਾ ਵਿਜੂਲ ਤੇ ਪੈਂ ਸ਼ਹਿਰ ਚੋਂ ਮੁੰਡਾ ਢੇਰ ਵੀ ਉਹਨਾਂ ਦਾ ਕਮੈਂਟ ਆਂ ਯਾਰ ਤੈਂ ਜਿਹੜਾ ਆਪਣੇ ਸਸਰਾਲ ਕਿਨੇ ਸਮਾਨ ਕੀਤਾ ਹੈ ਨਾ ਠੀਕ ਹੈ ਤੇ ਉਹ ਸਾਇਸ ਨਾ ਸ਼ੋ ਕਰਵਾਏ ਨਾ ਤਾਂ ਇਸਤੇਮਾਲ ਕੀਤਾ ਉਹਦਾ ਕੀ ਰੀਜ਼ਨ ਹੈ ਉਹਦੀ ਕੀ ਵਜ੍ਹਾ ਹੈ ਭਈ ਜਾਨ ਅੱਜ ਦੀ ਵੀਡੀਓ ਇਨਸ਼ਾਅੱਲਾ ਤੁਹਾਨੂੰ ਪਤਾ ਲੱਗਵੇ ਸੀ ਮੈਂ ਤਕਰੀਬਨ ਘੰਟਾ ਡੇਢ ਤੋਂ ਕੋ 15 ਮਿੰਟ ਜ਼ਿਆਦਾ ਜ਼ਿਆਦਾ ਵੇਟ ਕਰਨਾ ਤੁਸੀਂ 15 ਮਿੰਟਾਂ ਬਾਅਦ ਉਹ ਸਮਾਨ ਸ਼ੋ ਥੀ ਵੇ ਸੀ ਮੈਂ ਹੁਣ ਇੰਤਜ਼ਾਰ ਖੜੇ ਮੈਂ ਇਕਬਾਲ ਚਨੋਟੀ ਦੀ ਇਕਬਾਲ ਚਨੋਟੀ ਆਵੇ ਤੇ ਸ਼ਹਿਰ ਚੌਕ ਮੁੰਡਾ ਜੀ ਲੋ ਹਾਲ ਵੇਲੇ वेला थिया खणे करू है जो के शहर दुनो शहर एक बहुत जरूरी काम है जो जरूरी करे हैं दोम दोम थ्री चिकिया जिंदे पे वापसी आप ले अब वणना ते आवणे आ ते वणना बस यो रे सब पता मेरे मामू दी शादी है ना ते शादी ते खटने मतलब है के सारे गांव दा रिवाज होंदा रस्म रिवाज होंदा हर घर जो एक एक चार पई और एक सिराणा एक खेस लाजमन वैसी उगार तो शादी माशाल्लाह भुगत किया अगर तो शादी वाला व्लॉग देखना तो वो ऑलरेडी इन तो पिछला व्लॉग ही वे पियो सच में सो ना तो शादी का थंबनेल लगा खड़ा उसी तो याद आवे सी बनाई वे पिया सामने माशाल्लाह सारी दुकाना दा काम जड़ना वो भी माशाल्लाह कंप्लीट थी ना भाई क्योंकि वो किराए दे उसे ऐसा नीचे है डॉक्टर को तो मतलब डॉक्टर ने आके ना शिफ्टिंग करनी है तो ऐसा उन्होंने कहा कि भी ये भी जल्दी फाइनल करो पेट्रोल इधर ही कशे का नहीं पहुंच चुके हैं व्यूअर चांद इलेक्ट्रिक दे इतना सारा क्या पता क्या काम है व्यूअर सारा किचन है ना उन्हें वायरिंग कौन थी ये तो मैं कह यार उन्हें वायरिंग करो अस्सलाम वालेकुम भाईजान और जो सामान ससुराल लेता है ना पेटे सामी पे तो गुबारो काट के रखो भाईजान सा करियो चाहे किचन दी वायरिंग दा सामान ओवन वगैरह तो जूसर मशीन एक मेन दे जो जंदो तो बल्ला वगैरह ए नजदीक ये समझ गिनो ये देखो इथा पॉइंट अगे तार दा आया खड़ा है इथु घुमा के ठीक है एक पट्टी मतलब अलग है इकबाल खान दास से शीट आगे केड़ी लगी हुई है सरकार ये लगी हुई है ना आगे इंदा रेट क्या है इंदा क्या है 600 650 इंदा 600 इंदा 650 ये दा 700 भाई ये ठीक है व्यूअर ए जड़ी है भाई ऐसा लावणी है फ्रिज ओवन वगैरह ते जूसर मशीन ते इने के जड़ी छोटी है ना वो सारा मतलब मेन बोर्ड हो सके वो केड़ा केड़ा तो बिल्कुल के वीडियो मुकम्मल जड़ा है ना माहौल लिखा ने सारी वीडियो दा नाल लल रहो और इस तरह जे सारे चैनल सब्सक्राइब को नहीं कीता सारी मर्जी है क्या आ सकदे हैं सब्सक्राइब ही करो जा तो फॉलो ही करो जा और दे छड़ो ये साडे दो बोर्ड हो गए व्यूअर इन बाद दे छड़ो एक होल्डर दे छड़ो एक पेन चूड़ी हां जी पेन वाला चूड़ी वाला चूड़ी वाला बल्ला भी दे छड़ो ते होल्डर भी ये व्यूअर टोटल सारा वायरिंग दा सामान ही जेड़ा किचन दे लगना है ठीक है इन दा बिल बढ़ाओ किने हो गए टोटल 2180 ₹2180 दे विच बिया सारा कोई काम कहना ढेर से बाद मैं वायरिंग करने को ये भावे आज मैं पटा के पवा खड़ो मैं पूरी वायरिंग दे चलो वीडियो दे नाल नाल रवाई क्यों क्या के मैं वायरिंग दा काम जेड़ा ना छोड़ दिता हूं ढेर अरसे बाद कहना पिया या पटाके बोसन या बाद वायरिंग थी सी एक काम न थी सी चलो खैर मजीद जुलदे पे घर दो व्यूअर आप पहुंचे वाला अपने चाचू दी दुकान उते चाचू किने बे असे वेंदे चाचू की भी मेरी किने फलूदा खा के लाज मैंने वैसो असा के ताबेदार बिस्मिल्लाह क्या हाल है कैसे क्या हाल है ठीक हो तबीयत ठीक है दादाजी उठो दादाजी नींद रन मेरे क्या हाल है वीर ठीक है खैर अल्हम्दुलिल्लाह सुनो यार मैं ना मैच ना टिकटॉक नहीं टिकटॉक मैं कहनी लाइव बांधा कान कौन बांधे मैं कहनी बांधा उमर हां उमर वो ना तो यार डिसाइड करवा दे चलो मैं करवा दे सर माशाल्लाह व्यूअर
ਫਲੂ ਦਾ ਕਮਾਲ ਦਾ ਇਵੇ ਥੈਂਕ ਯੂ ਸੋ ਮਚ ਕਿਹੜਾ ਕਿਹੜਾ ਬੰਦਾ ਪਸੰਦ ਕਰਨਾ ਫਲੂ ਦਾ ਕਮੈਂਟ ਰਸਾਇ ਕਰ ਚਾਚੂ ਫਲੂ ਦਾ ਚਾਸਤਾ ਇਵੇ ਪਿਆ ਕੁਲਫਾ ਚਾਚੂ ਕੁਲਫਾ ਮਾਸ਼ਾਅੱਲਾ ਮਾਰਾ ਪੋਤਰਾ ਮੈਂ ਕਿ ਯਾਰ ਕੁਲਫਾ ਖਵਾਉਣਾ ਖਾਣਾ ਮੈਂ ਅੱਲਾ ਦੇ ਘਰ ਵੈਂਦੇ ਪਿਆ ਮੈਂ ਸੁਣੇ ਇਨਸ਼ਾਅੱਲਾ ਵੈਂਦੇ ਪਿਆ ਵੇਲੇ ਮੁੰਡੇ ਦੇ ਇਕੱਠੇ ਵਸੋ ਇਨਸ਼ਾਅੱਲਾ ਪੱਕਾ ਵਾਦਾ ਇਨਸ਼ਾਅੱਲਾ ਮੈਂ ਕੁਰਾਨੇ ਸੋ ਦੇਖੋ ਅਗਰ ਤੁਹਾਡੇ ਨਸੀਬ ਵਿੱਚ ਤਾਂ ਅੱਲਾ ਜ਼ਰੂਰ ਗੈਨ ਬਣਿਆ ਅੱਛਾ ਮੈਂ ਵੀਵਰਾਂ ਦੇ ਬੜੇ ਕਮੈਂਟ ਹੋਣ ਪਿਆ ਮੈਂ ਕਿ ਅੱਜ ਤਸੱਲੀ ਕਰਵਾਵਾਂ ਚਾ ਮੈਂ ਉਹ ਦਿਨ ਚਾਚੂ ਦਾ ਰਣਾ ਮਤਲਬ ਹੈ ਕਿ ਜਿਹੜੇ ਵਾਲ ਰਖਵੈਂਦਾ ਕਿਉਂ ਨਹੀਂ ਮੈਂ ਕਿ ਯਾਰ ਇਹਦਾ ਮੈਂ ਚਾਚੂ ਕਿਨੇ ਪੁੱਛ ਸਰ ਵਾਲ ਬੰਦੇ ਦੇ ਛੋਟੇ ਹੋਣੇ ਮੈਨੂੰ ਕੀ ਰਾਜ਼ ਹੈ ਪਿਆ ਰਾਜ਼ ਕੋਈ ਕਰਨ ਵੈਸੇ ਬੰਦੇ ਦੇ ਵਾਲ ਛੋਟੇ ਨਹੀਂ ਇਹ ਤੁਸੀਂ ਮਤਲਬ ਹੈ ਕੋਈ ਉਹ ਜ਼ੈਨ ਦੇ ਵਿੱਚ ਰੱਖੀ ਹੋਈ ਗੱਲ ਜ਼ੈਨ ਦੇ ਮਤਲਬ ਵਾਲ ਬੰਦੇ ਦੇ ਛੋਟੇ ਹੋਣੇ ਚਾਚੀ ਸਾਹਿਬ ਨਹੀਂ ਆ ਨਹੀਂ ਨਹੀਂ ਚਾਚੀ ਵਾਲੀ ਜੀ ਕੋਈ ਗੱਲ ਕਰੇ ਪਰ ਬਾਣੀ ਬਣ ਹੋਵੇ ਵਾਲ ਕਹਿੰਦੇ ਵਿੱਚ ਮੈਂ ਲੱਕੜੀ ਜਾ ਇਹਦਾ ਨੇ ਗੱਲ ਕੰਮ ਦੀ ਰਸੀ ਨੇ ਮਤਲਬ ਹੈ ਕਿ ਉਹ ਚਾਚੀ ਹੋਣੀ ਨਾਲ ਕੋਈ ਜ਼ਿਆਦਾ ਰੋਲਾ ਬਾਣੀ ਪਵੇ ਤਾਂ ਵਾਲ ਲੱਗਦੇ ਨਾ ਮੈਂ ਇਹਦਾ ਕੋਈ ਰੋਲਾ ਕਹਿ ਨਹੀਂ ਜ਼ਿੰਦਗੀ ਦਾ ਅਲਹਮਦੁਲਿਲਾ ਅੱਛਾ ਵਕਤ ਗੁਜ਼ਰਦਾ ਪਏ ਅਗਰ ਵੈਸੇ ਬੰਦੇ ਦੇ ਵਾਲ ਛੋਟੇ ਹੋਣੇ ਚਾਹੀਦੇ पहुंचे हैं घर तो कल मेरा एक दोस्त है पिया मेरा यार है पिया वीडियो जाए रहा है ना पिया वच्छी बात मैं कहा कि यार तू वच्छी जड़े ना ना वेच ठीक है पैसे सदरे भर देने ठीक है ते तू बैठ जड़े ना खड़न दे मतलब है कि उन्हें आप पैसे वाले डाटे भर दे सुबह मेरी साझी थी वैसी तरह ना वो है कि चलो तो मैं भाई को आखिया भाई है कि चलो मैं जुदा बैठ दे दें देख के तो भला आख देने भाई जेडे पैसे लग सकते ठीक है जुलते पाए उ मैं बैठ थो कोई कहने दे हाँ ਉਹ ਕੱਲ ਕੋ ਜਲੇ ਚਾਹੇ ਸੁ ਕੱਲ ਕੋ ਬਲਾ ਮਤਲਬ ਕੱਲ ਜਨਣ ਆ ਤੂੰ 4 ਸਾਲਾਂ ਬਾਅਦ ਜਾਂ 5 ਸਾਲ ਬਾਅਦ ਵੇਚੋ ਮਤਲਬ ਉਹ ਪੈਸੇ ਮੋੜੀ ਚਾਹਗੇ ਤੇ ਬਾਕੀ ਆ ਜਾਂਦੀ ਵੈਸੇ ਇਹ ਹਿਸਾਬ ਨਾਲ ਸਾਂਝੀ ਅਸਾਂ ਕਹਿੰਦੇ ਜੁਲਦੇ ਪੈ ਉਹਨੇ ਤੱਕ ਜੁਲ ਕੇ ਦਿਖਾਏ ਨੇ ਵੀਵਰ ਇਹ ਵਾਲੀ ਬੈੜੀ ਵੇ ਜਿਹੜੀ ਮੈਂ ਆਖਣ ਆਇਆ ਨਾ ਠੀਕ ਹੈ ਨਾਇਕ ਓਕੇ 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 ਯਾਰ ਮੇਰੇ ਕੋਲ ਪੈਸੇ ਜ਼ਰੂਰਤ ਯਾਰ ਕੋ ਮੈਂ ਕਿ ਟੈਨਸ਼ਨ ਨਹੀਂ ਲੈਣੀ ਚਲੋ ਠੀਕ ਹੈ ਠੀਕ ਹੈ ਬਾਤ ਕਹੀਂ ਸਾਰੀ ਕ੍ਰੈਡਿਟ ਲਵਾਉ ਚਾਹੀਦਾ ਠੀਕ ਹੈ ਸਾਡਾ ਓਕੇ ओके डन कर सामने पॉइंट छुटा है मैं सीधी रख के था लावने बोर्ड एक एक किथा बोर्ड ला रे सु और एक किथा ला रे सु चला वन वगैरह चलाऊं और फ्रिज भी रखने तो फ्रिज आगे जड़ा है पिया उन कमरे खड़ा है क्योंकि एक कमरा सा हुन बढ़वाए आगे सारा एक कमरा बने आया कहला ये लिठे वे ये खड़ा वे थिया फ्रिज ये भी था शिफ्ट करने लेकिन एक थोड़ी जी रेस्ट कर इनु रेस्ट करने के बाद भला मिल देंगे तकरीबन 10 15 मिनट बाद ओए जटा इथे कोई का इला दे अल्लाह दे बंदे का इला लगे ਅੱਜ ਵਾਕਿਆ ਲਾਣ ਲੱਗਾ ਅੱਲਾ ਤੇ ਜਿੰਨਾ ਮੇਰੇ ਵਿਊਰ ਆਉਂਦਾ ਆਉਂਦਾ ਨਾਲ ਤੇਰੇ ਡੇਰੇ ਦਾ ਕੀ ਹਿਸਾਬ ਕਿਤਾਬ ਆ ਮੈਂ ਯਾਰ ਜੜ ਦੇ ਮਗਰ ਲਾ ਤੇ ਬੈਠਾ ਜਦ ਸਾਨੂੰ ਲਾ ਕੇ ਦੇਵੇਗਾ ਤਾਂ ਹੀ ਹੈ ਬਸ ਅੱਜ ਕਾ ਲਾਂਦੇ ਪੈ ਸਾਰੇ ਤੂੰ ਕਲਰ ਲਵਾਇਆ ਵਾਲਾਂ ਤੇ ਨਹੀਂ ਨਹੀਂ ਬਾਈ ਨਹੀਂ ਇਹ ਨੈਸ਼ਨਲ ਨਹੀਂ ਹੋ ਸਕਦਾ ਕਲਰ ਲਗਾ ਹੋਇਆ ਲਗਾ ਹੋਇਆ ਵੀਰ ਜਦ ਤੂੰ ਕਮੈਂਟ ਕਰਕੇ ਸਾ ਕਲਰ ਲਗਾ ਹੋਇਆ ਇਹਨੇ ਵਾਲੇ ਜਾਂ ਕਹਿਣਾ ਤੁਸਾਂ ਦੇ ਸਾਏ ਅਸੀਂ ਤੁਹਾਨੂੰ ਬੁੱਢੇ ਹੋ ਗਏ ਲੱਗਦੇ ਆ ਨਹੀਂ ਆਏ ਫਾਈਨਲ ਹੋ ਜਾਏਗਾ ਕਹਾ ਚਲੋ ਮਾਸ਼ਾਅੱਲਾ ਮਾਸ਼ਾਅੱਲਾ ਵਿਊਰ ਜਿਹੜੇ ਮੈਂ ਥੀ ਉਹਨਾਂ ਨਾਲ ਫਰੀ ਸਾਰੇ ਮਤਲਬ ਇੱਕ ਕੰਮ ਕਰਨ ਤੋਂ ਬਾਅਦ ਜਿਹੜੇ ਮਤਲਬ ਮੈਂ ਘੰਟਾ ਡੇਢ ਸਹੀ ਕਰਨੀ ਹੁੰਦੀ ਬਾਅਦ ਮੈਂ ਸਹੀ ਪਤੀ ਕਿਆ ਕਢਾਣਾ ਮੈਂ ਕਬੂਤਰ ਉਡਾ ਕਰਦਾ ਫਿਰ ਹੁਣ ਮੇਰਾ ਟਾਈਮ ਠੀਕ ਹੈ ਕਬੂਤਰਾਂ ਦਾ ਇਹ ਉਡਸਨ ਖੜੇ ਤੇ ਬਾਅਦ ਸਮਾਂ ਖੁਸ਼ ਬਤਾਰਾ ਸਾਂ ਇਹਨਾਂ ਨੂੰ ਦੇਖ ਦੇਖ ਕੇ ਕਿਹੜਾ ਕਿਹੜਾ ਉਡਾਵਣਾ ਇਹਨਾਂ ਚੋਂ ਖੜੋ ਡਿਸਾਈਡ ਕਰਨੇ ਆ ਫਿਲਹਾਲ ਮੈਂ ਡਿਸਾਈਡ ਕੀਤਾ ਕਿ ਮੈਂ ਪਹਿਲੇ ਡਿਸਾਈਡ ਕਰਾਂ ਕਰ ਕੇ ਕਿਹੜਾ ਕਿਹੜਾ ਉਡਾਵਣੇ ਵਾਲਾ ਉਹ ਸਾਹਮਣੇ ਕਢਾਣਾ ਉਹ ਥੋੜੀ ਇਹ ਜੋ ਚਾਰ ਕਬੂਤਰਾਂ ਨਾਲ ਮੈਂ ਡਿਸਾਈਡ ਕਰ ਕੇ ਦਿਨ ਮੈਂ ਕਿਹ ਉਡਾਵਣਾ ਬਾਕੀਆਂ ਦੇ ਕਹਿੰਦੇ ਖੰਭ ਛੋਟੇ ਆਂ ਪੈਣਾ ਇਸ ਵਜ੍ਹਾ ਤੋਂ ਉਹਨਾਂ ਕੋਈ ਨਹੀਂ ਮਰਿਆਦਾ ਮਤਲਬ ਇਹਨਾਂ ਕੋ ਹੁਣ ਉਡਾਣਾ ਪਿਆ ਚਲੋ ਭਾਈ ਸ਼ਾਮ ਕੋ ਵਾਪਸੀ ਘਰ ਹੀ ਆਵਣਾ ਵੇ ਨਾ ਹੋਵੇ ਤਾਂ ਘਰ ਹੀ ਨਾ ਆਓ ਕਈ ਕਹਿੰਦਾ ਪਤਾ ਕੋਈ ਨਹੀਂ ਹੁੰਦਾ ਵੀ ਆਂਦੇ ਕੋ ਨਹੀਂ ਕਿੱਕੇ ਵੇਲੇ ਤੇ ਲੇਕਿਨ ਇਹ ਕਿ ਅੱਜ ਅੱਲਾ ਖੈਰ ਕਿਸੇ ਪੂਰੇ ਆਸਾਂ ਭਾਈ ਇਹ ਵੀ ਹੁਣ ਤਕਰੀਬਨ ਆ ਵੈਸਨ ਸ਼ਾਮੀ 4-5 ਵਜੇ ਹੁਣ ਟਾਈਮ ਹੀ ਵੇ ਪਿਆ ਤਕਰੀਬਨ 1:30 ਦਾ ਟਾਈਮ ਹੀ ਵੇ ਪਿਆ ਠੀਕ ਹੈ ਬਸ 5 ਵਜੇ ਤੇ ਆ ਵੈਸਨ ਉਮੀਦ ਕਾਫੀ ਹੈ ਘਰ ਇਨਸ਼ਾਅੱਲਾ ਸਾਰੇ ਦੁਆ ਕਰਾਇ ਵਰਾ ਇਹਨਾਂ ਵੇ ਘਰ ਹੀ ਨਾ ਮਨ ਗੱਡੀ ਛੱਡ ਗਿਆ ਸੀ ਸ਼ਾਦੀ ਦੇ ਉੱਤੇ ਗੱਡੀ ਦੀ ਹਾਲਤ ਹੀ ਖਰਾਬ ਥਈ ਖੜੀ ਅਸਾਂ ਜੁਲਦੇ ਆ ਉੱਤੇ ਮਿਸਤਰੀ ਦਾ ਜੀ ਮੈਂ ਸਵੇਰੇ ਇੱਕ ਲਾ ਕੇ ਗਿਆ ਸੀ ਕੰਮ ਉਹ ਜੁਲ ਕੇ ਦੇਖੋ ਫਾਈਨਲ ਥੀ ਭਈਆ ਕਹਿਣਾ ਮੈਨੂੰ ਲੱਗਦਾ ਹੀ ਮੈਂ ਫਾਈਨਲ ਕਰ ਗਏ ਕਿਉਂਕਿ ਫਿਰ ਹੁਣ ਤੱਕ ਤੇ ਪਲੇਟਾਂ ਲਵਾਈ ਖੜੇ ਨਾ ਤੇ ਪਲੇਟਾਂ ਦੇ ਵਾਸਤੇ ਇਹ ਵਾਲਾ ਕੰਮ ਜ਼ਰੂਰ ਹੀ ਪਿਆ ਕਿਉਂਕਿ ਇਹ ਵਾਲਾ ਬਾਰਿਸ਼ ਵਗੈਰਾ ਆਉਂਦੀ ਟੈਨਸ਼ਨ ਦਿੰਦੀ ਹੈ ਇਹ ਕੰਮ ਬੈਸਟ ਠੀਕ ਹੈ ਇਹ ਵਾਲੀ ਦੀਵਾਰ ਕੋ ਮੈਂ ਆਖ ਕੇ ਗਿਆ ਮਿੱਥਾ ਮੈਂ ਕਿਹਾ ਸਰਾਵਲ ਬੁਲ ਲਾ ਰਹੇ ਸੂ ਸੀ ਸੀ ਦੇ ਤੇ ਇਹ ਜਿਹੜੀ ਪਲੇਟ ਹੈ ਇਹ ਉੱਤੇ ਇੰਜ ਰੱਖ ਰਹੇ ਸੂ ਤਾਂ ਕਿ ਉੱਤੋਂ ਜਿਹੜਾ ਬਾਰਿਸ਼ ਦਾ ਪਾਣੀ ਇਨਵਰਟਰ ਤੇ ਨਾ ਪਵੇ ਸਪਲਾਈ ਦੇ ਉੱਤੇ ਬਸ ਹੁਣ ਮੈਂ ਆਪਣੇ ਦੋਸਤ ਕੋ ਸੁਣਾ ਨਾ ਉਹ ਸਿਸੇ ਦੇ ਸਟਾਰਟ ਲਾ ਰਹੇ ਸੀ ਬਸ ਸਾਰਾ ਕੰਮ ਇਹ ਬਿਹਤਰੀਨ ਸਥਿਤੀ ਵਿੱਚ ਸੀ ਪਰ ਮਾਸ਼ਾਅੱਲਾ ਹੁਣ ਸਾਰੀ ਕਿਨੇ ਸੋਲਰ ਸਿਸਟਮ ਚੱਲਦਾ ਪਏ ਵੇ ਨਾਲ ਦੇ ਨਾਲ ਵੀਡੀਓ ਅਪਲੋਡਿੰਗ ਵੀ ਲਈ ਖਣਾ ਤਾਂ ਕਿ ਜਿਹੜਾ ਅੱਜ ਵਾਲਾ ਵਲੌਗ ਹੈ ਉਹ ਹੀ ਅਪਲੋਡ ਥੀ ਵੇ ਨਾ ਵੀਡੀਓ ਅਪਲੋਡਿੰਗ ਲੱਗੀ ਪਈ ਵੀ ਇਹ ਦੇਖੋ
ਮੰਗਦੀ ਪਈ ਵੀਡੀਓ ਸਾਰੀ ਕਿਨੇ 7 ਮਿੰਟ ਠੀਕ 7 ਮਿੰਟਾਂ ਦੇ ਵਿੱਚ ਨੈਟ ਆਦਾ ਪਿਆ ਤਾਂ ਕੋ ਅਪਲੋਡਿੰਗ ਦੇ ਸਾਂ ਬਸ 7 ਮਿੰਟ ਅਪਲੋਡ ਕਰ ਛੁੜਨੇ ਤੋਂ ਬਲਾਂ ਉਹ ਵਲੌਗ ਹੀ ਦੇਖਣੇ ਵੇ ਇਹ ਵਲੌਗ ਦਾ ਥੰਬਨੇਲ ਮੈਂ ਫਿਰ ਸੋਚਾ ਕੋ ਨਹੀਂ ਮੈਂ ਸੋਚ ਕੇ ਦਸਾਂ ਨਾ ਵੀਰ ਹੁਣ ਮੈਂ ਆਪਣੀ ਛੱਤ ਦੇ ਉੱਤੇ ਨਾ ਮੇਰੇ ਇਸ ਟਾਈਮ ਨਾ ਸਾਰੇ ਜਿਤਨੇ ਗਾਂਵ ਵਾਲੇ ਤੇ ਹਨ ਪੈਣਾ ਕਬੂਤਰ ਬਾਗ ਤੋਂ ਸਾਰੇ ਕਬੂਤਰ ਉਡਾਈ ਖੜੇ ਸਾਹਮਣੇ ਵਾਲਾ ਘਰ ਜਿਹੜਾ ਨਾ ਉਹ ਮੇਰੇ ਦੋਸਤਾਂ ਦਾ ਹੀ ਵੇ ਪਿਓ ਮੈਂ ਹੁਣ ਕੱਲ ਕੀਤੇ ਪਿਆ ਤੇ ਰਿਜ਼ਵਾਨ ਵੀ ਆਜਾ ਇਕੱਠੇ ਕਬੂਤਰ ਉਡਾਉਂਦੇ ਆ ਤਾਂ ਉਹ ਖੜ ਤੋਂ ਬੜੀ ਖਾਵਾਂ ਦਾ ਘਰ ਇਹ ਉਹ ਸਾਹਮਣੇ ਨਿੱਠੇ ਵਿੱਚ ਛੱਤ ਉੱਤੇ ਕਬੂਤਰ ਬੈਠੇ ਵੇ ਤੇ ਇਹ ਦੇਖੋ ਫੁੱਲ ਜ਼ੂਮ ਆਊਟ ਮੈਂ ਕੀ ਦਿਖਾਣਾ ਇਹ ਦੇਖੋ ਉਹ ਸਾਹਮਣੇ ਚਿੜਚਿੜੇ ਕਬੂਤਰ ਖੜੇ ਬੈਠਣ ਤੇ ਉਹ ਸਾਹਮਣੇ ਇਹ ਮੈਂ ਜ਼ੂਮ ਆਊਟ ਕੀ ਦਿਖਾਣਾ ਜਿਹੜਾ ਮੇਰਾ ਮੋਬਾਈਲ ਇਹ ਹੈ ਨਾ ਇਹ 14 ਦੇ ਉੱਤੇ ਵੀਡੀਓ ਬਣਦੀ ਪਈ 15 ਤੇ ਕਿਉਂ ਨਹੀਂ ਬਣਦੀ ਪਈ ਹਾਲਾਂਕਿ ਮੈਂ ਵੈਸੇ ਗਿੱਧਾ ਹੋਇਆ 15 ਆ 15 ਦੱਸੇ ਜੇ ਤਾਂ ਅੱਜ ਮਸਲਾ ਵੀ ਦੱਸਿਆ ਸਾਂ ਜਿਹੜੇ ਵੀਰ 15 ਦੇ ਬਾਰੇ ਜਾਣਦੇ ਹੋ ਨਾ ਉਹ ਜ਼ਰਾ ਕਮੈਂਟ ਦੱਸਾਈ ਹੁਣ ਸਜੁੰਦੇ ਪਏ ਆਪਣੇ ਦੋਸਤ ਉਹਦੇ ਹਲਕੇ ਅੰਦਰ ਕਬੂਤਰਾਂ ਦਾ ਸ਼ੌਕ ਹੀ ਕਰਾਣੇ ਤੇ ਥੋੜਾ ਜਿਹਾ ਨਾ ਉਹਦੇ ਕਰੇ ਇੰਜੋਇਮੈਂਟ ਕਰਾਣੇ ਗਾਉਂ ਵਿੱਚ ਅਗਰ ਵੀਰ ਮੈਂ ਟੁਰਨਾ ਫਿਰਨਾ ਹੋਵੇ ਨਾ ਤਾਂ ਵਲ ਮੈਂ ਆਪਣੀ ਧੂਮ 3 ਦੇ ਉੱਤੇ ਟੁਰਦਾ ਫਿਰਦਾ ਕਿਉਂਕਿ ਧੂਮ 3 ਦੇ ਉੱਤੇ ਟੁਰਨ ਦਾ ਇਹ ਫਾਇਦਾ ਕਿ ਜਿੱਥੇ ਯਾਰ ਦੋਸਤ ਘਰ ਗਿਆ ਨਾ ਮਤਲਬ ਉਹ ਆਦਿਨ ਤੇ ਯਾਰ 5 ਮਿੰਟ ਮੋਟਰਸਾਈਕਲ ਲਈ ਵੀ 1 ਟੂ 5 ਜਲ ਮਾਰੇ ਨਾ ਮੇਰਾ ਹਾਂ ਨਿਕਲਦਾ ਇਹ ਗੱਲ ਧੂਮ 3 ਦੇ ਉੱਤੇ ਮੈਂ ਮੰਗਦੇ ਨਹੀਂ ਕਿਉਂਕਿ ਉਹ ਨਾ ਕੋ ਸ਼ਰਮ ਆਂਦੀ ਗਰੀ ਚਲਾਵਾਂ ਯਾਰ ਮੈਂ ਕੋਈ ਸ਼ਰਮ ਨਹੀਂ ਆਂਦੀ ਆ ਪਹੁੰਚੇ ਵੀ ਉਹ ਆਪਣੇ ਦੋਸਤਾਂ ਗਏ ਜਿਹੜੇ ਤੱਕ ਮੈਂ ਹੁਣੇ ਦੱਸਿਆ ਦਾ ਖਣਾ ਨਾ ਉਹ ਦੇਖੋ ਸਾਹਮਣੇ ਕਬੂਤਰ ਬੈਠੇ ਆਵੇ ਤੇ ਇਹ ਵੀ ਸਮਝ ਗਏ ਨਾ ਸਾਰਾ ਘਰ ਹੀ ਇਹਨੇ ਕਿੰਨੇ ਤਕਰੀਬਨ ਆਖ ਸਕਦੇ ਹੋ ਨਿਕਲਾ ਹੋ ਜਾਣਾ ਕਿਲੋਮੀਟਰ ਹੋ ਜਾਣਾ ਅੱਧਾ ਕਿਲੋਮੀਟਰ ਹੋ ਜਾਣਾ ਅੱਧਾ ਕਿਲੋਮੀਟਰ ਉਹ ਸਾਹਮਣੇ ਮੇਰੀ ਕੋਠੀ ਖੜੀ ਹੋਈ ਤੇ ਉਹ ਮੈਂ ਜ਼ੂਮ ਕਰਾਉਂਦਾ ਪਵੇ ਉਹ ਦੇਖੋ ਮੇਰਾ ਜ਼ੂਮ ਆਊਟ ਹੀ ਨਹੀਂ ਥਿੰਦਾ ਤੇ ਇਹਦਾ ਕਬੂਤਰਾਂ ਦਾ ਸ਼ੌਕ ਕਰਾਉਂਦੇ ਮਾਸ਼ਾਅੱਲਾ ਉਹ ਸਾਹਮਣੇ ਛੱਤ ਤੇ ਬੈਠੇ ਹੁੰਦੇ ਤੇ ਬਾ ਹੁਣ ਇਹਨਾਂ ਨਾਲ ਲਾਸਾ ਗੱਪਾਂ ਛੱਪਾਂ ਲੈਸਾਂ ਉਹ ਬਾ ਜਿਹੜਾ ਵਲਾ ਮੈਂ ਅੱਗੇ ਲੱਗਾ ਵੈਸਾ ਵੀਰ ਲਾਜ਼ਾ ਦੋਸਤ ਕਿਨੇ ਗੱਪਸ਼ਾ ਮਾਰੀ ਹੈ ਗੱਪਸ਼ਾ ਮਾਰਨ ਤੋਂ ਬਾਅਦ ਵਾਤਾ ਆਪਣੇ ਘਰ ਤੋਂ ਹਟਾਵੇ ਨਾ ਵੀਰ ਉਥੋਂ ਵਲਦਾ ਆਇਆ ਹਮਸਾਇਆਂ ਦੀ ਇਥੇ ਦੁਕਾਨ ਦੇ ਛੱਤਾਂ ਤੋਂ ਚੜ ਬੈਠਾ ਸ਼ਾਨੀ ਖਾਨ ਆ ਕੇ ਵੀ ਮੈਂ ਕੁਝ ਚਾਹ ਪਿਲਾ ਜਾਂ ਪੀ ਮੈਂ ਕਿ ਪੀਣ ਵਾਲਾ ਕੰਮ ਸੌਖਾ ਵਲ ਆ ਗਏ ਤੇ ਚਾਹ ਆ ਗਈ ਹੈ ਪਾਣੀ ਪੀ ਲਿਆ ਤੇ ਡਾਇਰਾ ਤੋਂ ਪਤਾ ਸਾਰਾ ਹਮਸਾਇਆ ਹੁਣ ਸਾਰਾ ਹਮਸਾਇਆ ਖਤਮ ਠੀਕ ਹੈ ਕਿਉਂਕਿ ਇਹ ਆ ਗਏ ਦੀਵਾਰਾਂ ਹੁਣ ਸਾਨੂੰ ਦੁਆ ਸਮਝਾੜ ਦੀ ਕਹਾਣੀ ਆਉਂਦੀ ਦੂਰ ਦਾ ਗਵਾਂਢ ਲੇਕਿਨ ਇਹ ਹੁਣ ਵਾਕਿਆ ਦੂਰ ਦਾ ਠੀਕ ਹੈ ਕਿਉਂਕਿ ਅਗੇ ਅਸਾਂ ਆ ਖੜਦੇ ਆ ਤੁਹਾਨੂੰ ਲਈ ਅਸਾਂ ਗੱਪਸ਼ਪ ਲਾ ਖੜਦੇ ਸੀ ਹੁਣ ਡਾਡੇ ਨੇ ਦੀਵਾਰ ਦੀਵਾਰੀ ਤੇ ਹੁਣ ਖਤਮ ਆਸ਼ੇ ਦਾਦਾ ਹੁਣ ਤੂੰ ਜੇ ਇਡੇ ਆ ਗਏ ਹੁਣ ਤੇਰੇ ਆਵਣਾ ਹੋਵੇ ਕਿਹੜੇ ਰਸਤੇ ਤਾਣੀ ਹਾਂ ਤੈ ਕਣ ਆਵਣਾ ਹੋਵੇ ਇਹ ਇਹ ਇੰਜ ਠੀਕ ਹੈ ਹਾਂ ਪਰ ਇਹ ਸਾਰੀ ਚਾਸੂ ਵਾਲੇ ਢੇਰ ਹੈ ਜਲੇ ਦੀਵਾਰ ਕਹਿ ਨਹੀਂ ਤੇ ਮੈਂ ਦਾਦਾ ਹੁਣੇ ਜਾ ਬੜਾਉਂ ਇਹਨਾਂ ਮੈਂ ਦਾਦਾ ਅੰਦਰ ਲਵੇ ਨੇ ਵਿੰਡੋ ਮਤਲਬ ਇਹ ਖਿੜਕੀ ਤੇਰੇ ਇਹਨੂੰ ਕ੍ਰਾਸ ਥੀ ਆਇਆ ਸਾਰੀ ਅੱਗ ਤੂੰ ਚੁੱਕਦਾ ਹਾਂ ਤੂੰ 4 ਸਾਲ ਦੇ ਰਹਿ ਗਏ ਹਾਲੀ ਜੇ ਚੁੱਕਦਾ ਤਾਂ ਬਸ ਪਿੱਛੇ ਚਾਹਤ ਕਾ ਇਹ ਦਾਵਾ ਹੈ ਮਿਲਨੇ ਕਾ ਪਤਾ ਦੇ ਦੋ ਇਹ ਕਹਿੰਦੇ ਵਾਸਤੇ ਚਾਹੇ ਬੋਤਲਾਂ ਸਾਰੇ ਹੈ ਇਹ ਬੋਤਲਾਂ ਕਹਿੰਦੇ ਮਹਿਮਾਨ ਵਗੈਰਾ ਆਣ ਤਾਂ ਤਾਂ ਉਸ ਫ੍ਰਿਜ ਰੱਖ ਲੈਨੇ ਤਈ ਮੈਂ ਲੈ ਲਾ ਜੀ ਮੁੰਨਿਆ ਵਦਾ ਮੈਂ ਲੱਗਦਾ ਹੁੰਦਾ ਕੱਟਿੰਗ ਕਰਵਾਇਆ ਤਾਂ ਉਸੇ ਫ੍ਰੈਸ਼ ਮੰਮੀ ਡੈਡੀ ਥਿਆ ਉਹ ਤਰੀ ਚਾਹਤ ਕਾ ਇਹ ਦਾਵਾ ਹੈ ਮਿਲਨੇ ਕਾ ਪਤਾ ਦੇ ਦੋ ਮਿਲਨਾ ਹੈ ਮੁਝੇ ਤੁਮਸੇ ਚਾਹੇ ਜਿਤਨੀ ਸਜ਼ਾ ਦੇ ਦੋ ਇਹ ਇੱਥੇ ਰੱਖੋ ਨਾ ਉੱਥੇ ਫ੍ਰਿਜ ਚਾਲੂ ਕਰ ਛੋੜੀਏ ਇਸ ਸਰਾਲ ਮਿਲੀ ਤੇ ਸਭ ਨੇ ਜੋ ਹੈ ਹਾਂ ਚਲਾ ਦਿੱਤੀ ਓਏ ਜੀ ਓਏ ਵੀਰ ਮੈਂ ਹਾਲੀ ਚਾਲੂ ਕਰਨ ਕਿ ਮੈਂ ਚਾਲੂ ਕਰ ਛੋੜਾ ਸਾਂ ਮੈਂ ਆਪਣੇ ਦੋਸਤ ਕਾਲ ਕਰਨਾ ਮੈਂ ਸੁਹੇਲ ਕੋ ਦਾ ਮੈਂ ਤਾਂ ਵੈਕ ਵਿੰਗਾਰ ਦੇ ਵੇਲੇ ਮੁੰਡੇ ਦੇ ਘਰ ਆਖਣੇ ਵੀਰ ਕੁਝ ਖਾਣ ਦੇ ਚਾਹੀਏ ਜਲੂ ਹੈ ਸਾਦ ਇਹ ਇੱਕ ਬਿਸਕੁਟ ਚਾਹੀਦਾ ਨਹੀਂ ਜਵਾਨ ਮੈਂ ਕੋਨਾ ਵੀਰ ਕੱਢਦਾ ਪਿਆ ਵੇ ਮੰਦੇ ਮੈਂ ਆ ਆਫ ਕੈਮਰਾ ਇਹ ਸੀਨ ਉਹ ਕਹਿਣਾ ਪਾਤਾ ਜਿਹੜੇ ਗਾਲੀ ਮੰਦੇ ਕੱਢੀ ਪਿਆ ਅਸਲ ਜਦੋਂ ਮੈਂ ਵਾਲ ਦੇਖਾ ਦੇ ਅਸਲੀ ਕਾਵੜ ਵੀਰ ਬਈ ਹੈ ਪਈ ਇਹ ਹੁਣ ਮੰਜਾ ਲਈ ਕਾਵੜ ਮਰਾਦਾ ਬਤਾ
बच गए बिरा तोरा टेंशन वाली गल कहन है बिरा को मिठाई बिवर दे दे बंदे कई मिठाई बिवर खावनी तो हाजिर मिठाई यार व्यूअर जड़े ना बिल्कुल प्रभाश था पन क्योंकि ईद दा सीजन व्यूअर ले पन और व्यूअर में रगे पुजे पन बिल्कुल प्रभाश गाल करवा 1000 का मेरे से 1000 देसे वादे में बंद कर यार एक मिनट गाना जे ना करवाई वाले 1000 देना बस गाल सुन गांज करवाना 2000 रुपया दे ना ना 1000 2000 नहीं तू के ने देसे गांज करवाने कितने पैसे देसे 5000 जो 5000 6000 नेट गिन से रास लेवा जबान थी भजन कहने जबान तो लोग मेरे वाल वला थी बंदा वाल भी क्या है रेंज के मोटे वला फोटा सी खराब करे मैं जल जल जड़ा रोड़ा ना ये कुछ वाह ना दो मिनट बाद मिलते हैं मोबाइल ला सुनिए स्टैंड ਵਰ ਤਕਰੀਬਨ ਘੰਟਾ ਡੇਢ ਇਹਨਾਂ ਦੇ ਇਕੱਠੇ ਕੰਮ ਕਰਵਾਏ ਮੈਂ ਉਹ ਤੋਂ ਬਾਅਦ ਮੈਂ ਵਪਾਰੀ ਸਾਹਿਬ ਕਾਲ ਕੀਤੀ ਮੈਂ ਸਾਰੇ ਗਾਉਂ ਦੇ ਵਪਾਰੀ ਜਿਹੜੇ ਹੋਣ ਨਾ ਮਤਲਬ ਕਿ ਜਿਹੜਾ ਮਾਲ ਫਾਰ ਸੇਲ ਕਰਾਉਣ ਇਹ ਘਿੰਨ ਕੇ ਸਾਡੇ ਕਿਨੇ ਤੇ ਤੁਹਾਨੂੰ ਕਿ ਗਲਮ ਮੰਡਿਆਂ ਤੋਂ ਤਵਾਂ ਕਿ ਵਿਚਾਨ ਮੈਂ ਉਹ ਕੋ ਕਾਲ ਕੀਤੀ ਮੈਂ ਕਿਹਾ ਲਾਲਾ ਜੀ ਆਓ ਇੱਕ ਮੈਂ ਵਹਿੜ ਘਿੰਦਾ ਪਿਆ ਤੇ ਉਹਦੇ ਜਿਹੜਾ ਮੈਂ ਰੇਟ ਨਾ ਉਹ ਦੱਸੋ ਵੀ ਇਸ ਟਾਈਮ ਇਹਦੀ ਕੀਮਤ ਕੀ ਹੈ ਭਾਈ ਉਹਨੇ ਕਿਹਾ ਲਾਲਾ ਜੀ ਮੈਂ ਆਂਦਾ ਪਿਆ ਪੁੱਲ ਦੇ ਉੱਤੇ ਤੁਸੀਂ ਵੀ ਉਹਦੇ ਹੀ ਆ ਵਣੋ ਅਸਾਂ ਵਾਤ ਗੜੀ ਛੀ ਕਹਨੇ ਤੇ ਜੁਲਦੇ ਉਥੇ ਜੁਲ ਕੇ ਦੇ ਦੇ ਇਸ ਗਾਂ ਦਾ ਰੇਟ ਕਿਤਨਾ ਹੋਣਾ ਜਿਹਦੇ ਮਾਸ਼ਾਅੱਲਾ ਨਸਲ ਦਾ ਬਹੁਤ ਤਕੜੀ ਹੈ ਭਾਈ ਮਜ਼ੀਦ ਰੇਟ ਜੇ ਨਾ ਉਹ ਲਵੇਨੇ ਦੇ ਵੱਲ ਪਤਾ ਲੱਗ ਸੀ ਸਟੈਂਡ ਵੇਲਾ ਮੁੰਡਾ ਮੇਰਾ ਚਾਹ ਗਿਆ ਤਾਂ ਮੈਂ ਵੇਲੇ ਮੁੰਡੇ ਕੋ ਆਖੇ ਮੈਂ ਕਿਹਾ ਸਟੈਂਡ ਅੱਜ ਤੇ ਬਤਾ ਆਪਣਾ ਚਾਹ ਤਾਂ ਮੈਂ ਨਹੀਂ ਚਾਹਤਾ ਕਾ ਮਤਲਬ ਮੈਨੂੰ ਦੇਣਾ ਨਹੀਂ ਮਤਲਬ ਤੂੰ ਸਹੀ ਰੱਖਦੇ ਇਹ ਇੱਕ ਵਿਰਾ ਦੇ ਕਿਨੇ ਖੁਲੈਂਦੇ ਪਏ ਦੂਜੇ ਵਿਰਾ ਦੇ ਘਰ ਮਨਹੇ ਦੇ ਪਏ ਮਤਲਬ ਇਹ ਗਲਤ ਰੇਟ ਨਾ ਨਾ ਗਲਤ ਦੱਸ ਅੱਗੇ ਅੱਜ ਤੱਕ ਨਹੀਂ ਕੀਤਾ ਤੇ ਬਸ ਇਹ ਹੀ ਅੱਛਾ ਰੇਟ ਕਰ ਨਾ ਨਾ ਰੇਟ ਤੇ ਖੋਲ ਲੈਂਦਾ ਨਾ ਨਾ ਰੇਟ ਸਹੀ ਰਹਿੰਦੇ ਰੇਟ ਸਹੀ ਲਾ ਰੇ ਠੀਕੇ ਤੂੰ ਪਰਸੋਂ ਘਟਾ ਲੈ ये तो चवी गई है ये तो वन व्हीलिंग कर दी है इतनी देर है तो मैं लाहौर ठीक वाला आया हूं पूरा 70000 कितने लगे ना ढेर लगे ना आगे कितने लगे खाना बड़े लगे दसा ना लाख लगा पूरा सीरे कहां है लाए ए ई लाए पप्पी तो मेरे मां में रखो कि घिंदन हां दे दो चलो ठीक व्यूअर रेट मतलब है कि इस टाइम जड़ा ना 70 इना मतलब है कि लाए ने चलो मजीद ओ हाल वाला साना आपस वाला कर गिनदे अच्छा व्यूअर मैं तो को टाइम दसना पिया मेरा जड़ा 15 है ना भाई जान 15 तो आज वीडियो कोने क्यों नहीं बना पता है वजह दा क्या वजह 15 सड़ गई मेरा हालांकि हूं 5 लाख रुपए दा गदान ठीक है उंदा मतलब है कि टच काम छोड़ गए ते आप ही काम छोड़ दे उंदा एक मसला हूं ए बड़ा भाई ये हुन मोबाइल है ना हेलो कोई टच काम को नहीं करना पिया ब्लर ब्लर हाशे आ गई मरहबन मसला क्या था पता ही भी क्या मसला चार्जिंग दा फिर मैं रात ही चार्जिंग दा ला के रखा ते ओ सोलर दा जस्ट मो सिस्टम ऑन ऑफ की था मतलब कि इंदा सोलर लगा है ना रात को सोलर कौन चलदा कुदा बिजली चलदी है ना इने बिजली मतलब है कि बंद की ते सोलर चलाए ते लगा झटका इंदे सोलर दी पर सारा नुकसान 5 लाख रुपया थी आ गई तुना लवा मैं सोलर बेचड़ा अच्छा ਹੁਣ ਤੈਨੂੰ ਕਿਹੜਾ ਕਨਫਰਮ ਹੈ ਉਸੇ ਦੀ ਵੈਲਿਊ ਝਟਕਾ ਮੈਨੂੰ ਕੋ ਲੱਗਦਾ ਹੈ ਕਿ ਮੈਨੂੰ ਕੋ ਲੱਗਦਾ ਇਹੀ ਹੁੰਦਾ ਕਿਉਂਕਿ ਇਹ ਕਨਫਰਮ ਤਾਂ ਕੋ ਨਹੀਂ ਨਾ ਲੇਕਿਨ ਮੈਂ ਕੋ ਯਾਰ ਹੁਣ ਅੱਗੇ ਆਜ ਕੇ ਰਹੇ ਸੜੇ 15 ਕੱਲ ਮਲਤਾਨ ਗਏ ਮੈਂ ਸੋ ਮਲਤਾਨ ਚੈੱਕ ਕਰਿਆ ਸੋ ਨਾ ਪੁੱਛੋ ਵੀ ਕੋ ਝਟਕਾ ਲੱਗੇ ਕਿਸ ਵਜ੍ਹਾ ਤੋਂ ਖਰਾਬ ਤੇ ਕੱਲ ਪਤਾ ਲੱਗ ਔਰ ਵੀਰ ਅੱਜ ਦਾ ਜਿਹੜਾ ਰਿਜ਼ਲਟ ਹੈ ਮੇਪਿਆ ਨਾ 14 ਤੇ 15 ਦਾ ਰਿਸਾਇ ਕਿੰਨਾ ਫਰਕ ਹੈ ਪਿਆ ਨਾ ਹੁਣ ਰਿਜ਼ਲਟ ਦਾ ਫਰਕ ਵੀ ਅਸਲੀ ਠੇ ਮੈਂ ਹੁਣ ਇਹ ਚਲਾਓ ਜਿਸ ਇਹ ਦੇਖੋ ਬੰਦ ਹੀ ਨਹੀਂ ਤੀਂਦਾ ਇਹ ਦੇਖੋ ਇਹ ਮੈਂ ਬੰਦ ਕਰਨਾ ਕਿਰਾਂ ਦਾ ਪਿਆ ਇਹ ਦਿਖਾਏ ਇਹ ਹੁਣ ਕੋ ਬੰਦ ਵਾਲਾ ਆਪਸ਼ਨ ਆਇਆ ਖੜਾ ਨਾ ਦਿਖਾਏ ਇਹ ਦੇਖੋ ਮਤਲਬ ਇਹ ਬੰਦ ਹੀ ਨਹੀਂ ਤੀਂਦਾ ਪਿਆ ਮੈਂ ਬੰਦ ਹੀ ਕਰਾਂਦਾ ਖਣਾ ਬੰਦ ਹੀ ਨਹੀਂ ਤੀਂਦਾ ਪਿਆ ਮੈਨੂੰ ਕੋ ਲੱਗਦਾ ਕਿ ਯਾਰ ਇਹ ਚਾਰਜਿੰਗ ਦਾ ਝਟਕਾ ਕਿਉਂਕਿ ਵਲ ਚਾਰਜ ਹੀ ਕੋ ਨਹੀਂ ਥੀਆ ਉਹ ਤੋਂ ਬਾਅਦ ਵੀ ਜਿਹੜੀ ਉਹ ਬੱਚੀ ਆਈ ਪੈ ਨਾ ਉਹ ਬੱਚੀ ਦਾ ਹੁਣ ਮੈਂ ਮਾਲਕਾਂ ਨੂੰ ਜਿਹੜਾ ਨਾ ਕੀਮਾ ਦੱਸ ਦਿੱਤੀ ਹੁਣ ਮਾਲਕਾਂ ਨੇ ਜਿਹੜਾ ਮੈਂ ਸਲਾਹ ਕਰਕੇ ਦੱਸਣਾ ਤੇ ਉਹ ਤੋਂ ਬਾਅਦ ਉਸ ਚ ਨੈਕ ਹੁਣ ਆਪਣੀ ਗੱਲ ਤੋਂ ਮੁਕਰ ਗਿਆ ਨਾ ਤੂੰ ਕਿਹੜੀ ਗੱਲ ਤੋਂ ਉਹ ਗਾਂਜਾ ਲਈ ਤੂੰ ਨਹੀਂ ਮੈਂ ਤਾਂ ਕੋ ਨਹੀਂ ਮੁਕਰਾ ਉਹ ਸਹੀ ਟਾਈਮ ਹੀ ਜੋ ਆਈ ਪਿਆ ਹੁਣ ਕਿਹੜਾ ਟਾਈਮ ਹੈ ਪਿਆ ਗਾਂਜਦਾ ਨਾ ਨਾ ਮੈਂ ਤੂੰ ਮਨ ਮੈਂ ਕੱਲ ਲੱਗੇ ਜੁਲਸ ਲਾਜ਼ਮੀ ਹੁਣੇ ਗਾਂਜ ਕਰਾਉਣੇ ਤਾਂ ਸਵੇਰੇ ਹੁਣ ਦਾ ਟਾਈਮ ਹੀ ਕੋ ਨਹੀਂ ਮੇਰੇ ਕਿਨੇ
ठीक ठीक गया तो भी और ये हाल ही ना वो द्रबे श्रबे वाली अपनी जगह जड़ी ना वो रेडी करेंदे वदन और यार मेरे व्यूअर समझ गए मैं क्यों ना घास आखा व्यूअर आदे द्रबा ना आखा अगर मैं यार द्रबा आदे ना मेरे व्यूअर समझ दो तो कमेंट दिसा है तो इंशाल्लाह सवेरे वैसे दुआ कराए भी 15 दिन तो खर्चा थोड़ा थी वे बिरा तोरा कोई जड़ा काम मतलब करेंदे उल्टी थी मैं ब्लॉग तो आज करेंदे पाई थी एंड तो उम्मीद करें तो सर ब्लॉग चंगा लगे अब ब्लॉग चंगा लगे सारे जानो करो सब्सक्राइब दोस्तों करो शेयर और इंशाल्लाह मैं तब तक के लिए अल्लाह हाफिज़ बल्ला फीका नहीं कहीं बाजा।